एमी की फिल्म रिलीज़ हो रही है आजा मैक्सिको चलिए, असं सारे जानते हैं कि बड़े एक संजीदा जे विषय पर बनाई गई है फिल्म है डोंकी ते, है ना। सब तो पहले तो बींग अ यूथ आइकन की कहना चाहोगे जस जी तुम साड़ी अजिही यूथ नूं जो पंजाब छड़ बाहर लीगल इनलीगल तरीके दे नाल भज रही है, पैसा भी लगा रही है, फस भी रही है, जिंदगी भी दाव ते लगा रही है। मेरा तो खुद का दोस्त है, मतलब मेरे नाल हादसा वापरिया वे, असी क्लासमेट सीगे ते वो बेचारा 7-8 महीने उत्थे जेल च भी रहा ते उन्हू बॉन्ड बहुत एक्सट्रा पिया, इत्थे भी परिवार बहुत स्ट्रेस च रहा। मैं वो हालात अखां नाल देखे हुए है, हुण भी मेरा दोस्त है, असी टच च हैं। पर अज ये रीज़न की बने भी एक बंदे नूं दींद है कि बार्डर टप के जाना है, हो सकता गोली भी बच सकती है, अणजाण बंद ने तुहानूं टपाउणा है, कुछ भी हो सकता है, पर फिर भी जाते हैं। ये मजबूरी है, कितना कितने मजबूरी भी है, कितना कितने दिखावा भी है, कितना कितने रीस भी है भी यार चार बंदे गए हुए हैं मेरे चाचे ताए कह मैं भी जावा। ओवरऑल आप पंजाबी हाँ, है ना, अपना पंजाब है, अपने खेत ने, अपने बजुर्गों ने डिवेलप किए ने, सानू जद्दी पुश्ती किया जिहड़ा एडा आप अंदोलन लड़िया खेतों का, हुण उन्हां नूं छड्ड के क्यों जाइए। किसानी के असं जानते हैं कि तुहाडे नाल होर भी मोढ़े नाल मोढ़ा जुड़ के खड़न वाले बड़े सारे सीगे, पिछे जे एक हादसा वापरिया और असी एक अजिहे कलाकार नूं मिस कर चुके हैं फॉर द मतलब लाइफ टाइम लई, जिन्होंने बहुत बड़ा सहयोग दिता है। जस जी तुसीं उत्थे पहुँचे सीगे अंतिम संस्कार दे विच, लेकिन फिर भी यह गल्लां होईयां कि कोई कलाकार नहीं पहुँचे, तुसीं हालांकि आप नूं रिप्रेजेंट करन दे लई जिहड़े MLA दी चोणां दे दौरान वो शो भी मना करता, ठीक है, तुसीं की कहना चाहोगे। मैं मतलब लोगों की साइकी तो हैरान हाँ भी तुसीं किसी का जवान पुत चला गया तो तुम वो संस्कार से जा रहे हो तो तुम पहला पोस्ट पाओ भी मैं आ गया, फिर वीडियो बना के पाओ भी मैं आ गया। देखो मेरा तो जमीर इस चीज़ की इजाजत नहीं दिता, तो जदों तुम पोस्ट नहीं पाओगे वीडियो नहीं पाओगे फिर थोड़ू लोग मैसेज करे भी थोड़े तो अखीर च भी उन्होंने नाल खड़े नहीं गया, ये दिखावा कहदे वास्ते मैं पूछना चाहना है ना। तो फिर दूजी गल देखो, असी सिख धर्म नूं बिलोंग करते हैं सारे, जो एक बंदा उत्थे पहुँच गया तो फिर तुम कह रहे हो भी इदा जी उदा जी भी तुम दिन तो देखो अज कि परिवार से की भाणा वरत रहा है, लोगों से की भाणा वरत रहा, तो थोड़ी सोच कितने खड़ी है। मतलब कुछ चंद लोग ने वो भी वैल प्लैंड सी, मैनू पता सारा कि कौन किने वो करवाया तो कौन सी, वो सारा कुछ प्लैंड सी। एक गल जरूर है, दुख जरूर होंगे भी यार तुम किसी के परिवार तक जाने हो तो जो जिहड़े लोग देखते हैं भी यार जस नाल भी इदा होया तो कल कोई बंदा मूहरे नहीं आऊगा, इस गल का दुख है भी जदों कोई मूवमेंट चली तो लोग ये चीज़ा नोटिस करनगे भी कल यार असी आ जाइए तो इन्होंने मुड़ के सानू ही भंडना है। मैं तो यही अरदास करूँगा कि जे तुसी बाई नूं प्यार करदे हो उहदी सोच नूं वो जिहड़ियां चीज़ा कह के गया सी उन्हां ते पहरा दो, ना कि किसी की किरदार कुशी करो। मेरे तो 8 परचे है जी, जिन्हां च जथेबंदियां ने कोई स्टैंड नहीं लिया, मैं शरेआम कहना जो पहली वारी तुहाडे कैमरे ते सारिआं दीआं मैं मिन्नतां कर करके हंभ गया, अपने लिए नहीं। पंजाब च किन्ने हज़ार मुंडिआं दे परचे है 26 तरीक वाले, सब नूं मैं फोन किए भी बाई जी आह परचे है, मुंडिआं ते मैनूं बहुत फोन आउंदे आ बाई साडे ते परचे है, उहनां ते कोई स्टैंड नहीं। जथेबंदियां बैकफुट ते चले गईआं, आपदीआं वोटां च उलझ गईआं आ के असीं इलैक्शन लड़ना, असीं उहनां नूं छड्डता। मैं इत्थे उहनां दा बाईकाट कीता कि नहीं यार असीं तुहाडे नाल नहीं चलांगे। साढ़े नाल इस वक्त मौजूद ने जस बाजवा जी, पहले तो बहुत बहुत स्वागत है, सत श्रीकाल। बहुत मेहरबानी, सत श्रीकाल जी। एमी की फिल्म रिलीज़ हो रही है आजा मैक्सिको चलिए, असं सारे जानते हैं कि बड़े एक संजीदा जे विषय पर बनाई गई है फिल्म है डोंकी ते, है ना। सब तो पहले तो बींग अ यूथ आइकन की कहना चाहोगे जस जी तुम साड़ी अजिही यूथ नूं जो पंजाब छड्ड बाहर लीगल इनलीगल तरीके दे नाल भज रही है, पैसा भी लगा रही है, फस भी रही है, जिंदगी भी दाव ते लगा रही है। मेरा तो खुद का दोस्त है, मतलब मेरे नाल हादसा वापरिया वे, असी क्लासमेट सीगे तो वो बेचारा 7-8 महीने उत्थे जेल च भी रहा तो उन्हूं बॉन्ड बहुत एक्सट्रा पिया, इत्थे भी परिवार बहुत स्ट्रेस च रहा, तो उत्थे भी जाके उहदे कोई पेपर नहीं मिले, उन्हूं कोई वर्क नहीं मिलिया, बेचारा दिहाड़ियां ही करता धक्के भरदा। मतलब मैं वो हालात अखां नाल देखे हुए है, हुण भी मेरा दोस्त है, असी टच च हैं। पर अज ये रीज़न की बने भी एक बंदे नूं दींद है कि बार्डर टप के जाना है, हो सकता गोली भी बच सकती है, अणजाण बंद ने तुहानूं टपाउणा है, कुछ भी हो सकता है, पर फिर भी जाते हैं। ये मजबूरी है, कितना कितने मजबूरी भी है, कितना कितने दिखावा भी है, कितना कितने रीस भी है भी यार चार बंदे गए हुए हैं मेरे चाचे ताए कह मैं भी जावा। सो मैनू ये लगता है भी
ਆਪਾਂ ਇੱਥੇ ਰਹਿ ਕੇ ਵੀ ਬਹੁਤ ਕੁਝ ਕਰ ਸਕਦੇ ਹਾਂ ਤੇ ਸਾਨੂੰ ਕਰਨਾ ਵੀ ਚਾਹੀਦਾ। ਜ਼ਰੂਰੀ ਨਹੀਂ ਜਿਹੜਾ ਜਿਹਦਾ ਜਮਾ ਨਹੀਂ ਸਰਦਾ ਉਹ ਜਾਵੇ, ਪਰ ਓਵਰਆਲ ਆਪਾਂ ਪੰਜਾਬੀ ਹਾਂ, ਹੈ ਨਾ, ਆਪਣਾ ਪੰਜਾਬ ਹੈ, ਆਪਣੇ ਖੇਤ ਨੇ, ਆਪਣੇ ਬਜ਼ੁਰਗਾਂ ਨੇ ਡਿਵੈਲਪ ਕੀਤੇ ਨੇ, ਸਾਨੂੰ ਉਹ ਜੱਦੀ ਪੁਸ਼ਤੀ ਕੀਤਾ ਜਿਹੜਾ ਐਡਾ ਆਪਾਂ ਅੰਦੋਲਨ ਲੜਿਆ ਖੇਤਾਂ ਦਾ, ਹੁਣ ਉਹਨਾਂ ਨੂੰ ਛੱਡ ਕੇ ਕਿਉਂ ਜਾਈਏ? ਆਪਾਂ ਡਿਵੈਲਪ ਕਰੀਏ ਪਰ ਹੱਥੀਂ ਕੰਮ ਕਰੀਏ, ਇੱਥੇ ਵੀ ਬਹੁਤ ਕੁਛ ਹੈ ਕਰਨ ਨੂੰ। ਜੀ ਤੁਸੀਂ ਕਿਉਂਕਿ ਗੱਲ ਕੀਤੀ ਹੈ ਕਿਸਾਨੀ ਦੀ, ਸੋ ਕਿਸਾਨੀ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਤੁਹਾਡੇ ਨਾਲ ਹੋਰ ਵੀ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੇ ਬੜੇ ਸਾਰੇ ਸੀਗੇ, ਪਿੱਛੇ ਜੇ ਇੱਕ ਹਾਦਸਾ ਵਾਪਰਿਆ ਔਰ ਅਸੀਂ ਇੱਕ ਅਜਿਹੇ ਕਲਾਕਾਰ ਨੂੰ ਮਿਸ ਕਰ ਚੁੱਕੇ ਹਾਂ ਫੋਰ ਦਾ ਮਤਲਬ ਲਾਈਫ ਟਾਈਮ ਲਈ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਜਸ ਜੇ ਤੁਸੀਂ ਉੱਥੇ ਪਹੁੰਚੇ ਸੀਗੇ ਅੰਤਿਮ ਸੰਸਕਾਰ ਦੇ ਵਿੱਚ, ਲੇਕਿਨ ਫਿਰ ਵੀ ਇਹ ਗੱਲਾਂ ਹੋਈਆਂ ਕਿ ਕੋਈ ਕਲਾਕਾਰ ਨਹੀਂ ਪਹੁੰਚਿਆ, ਤੁਸੀਂ ਨਹੀਂ ਪਹੁੰਚੇ, ਜਦਕਿ ਰੋਜ਼ਾਨਾ ਸਪੋਕਸਮੈਨ 'ਤੇ ਉਹ ਵੀਡੀਓ ਵੀ ਪਾਈ ਗਈ ਹੈ। ਤੁਸੀਂ ਹਾਲਾਂਕਿ ਆਪ ਨੂੰ ਰੀਪ੍ਰਜੈਂਟ ਕਰਨ ਦੇ ਲਈ ਜਿਹੜੇ MLA ਦੀ ਚੋਣਾਂ ਦੇ ਦੌਰਾਨ ਉਹ ਸ਼ੋਅ ਵੀ ਮਨਾ ਕਰਤਾ, ਠੀਕ ਹੈ, ਤੁਸੀਂ ਕੀ ਕਹਿਣਾ ਚਾਹੋਗੇ ਕਿ ਭੇਡ ਚੱਲਦੀ ਕਿਉਂਕਿ ਤੁਸੀਂ ਗੱਲ ਕੀਤੀ ਹੈ ਨਾ, ਸੋ ਇੱਕ ਤੋਂ ਬਾਅਦ ਸੁਣ ਕੇ ਦੂਜਾ ਬੰਦਾ ਆਪਣੀਆਂ ਹੀ ਪ੍ਰਸੈਪਸ਼ਨਸ ਬਣਾਉਂਦਾ ਰਹਿੰਦਾ, ਸੋ ਪਹੁੰਚਣ ਤੋਂ ਬਾਵਜੂਦ ਸ਼ੋਅ ਰੱਦ ਕਰਨ ਤੋਂ ਬਾਵਜੂਦ ਵੀ ਅਜਿਹੀਆਂ ਗੱਲਾਂ ਦਾ ਹੋਣਾ ਇੱਕ ਕਲਾਕਾਰ ਲਈ, ਉਹ ਮਤਲਬ ਦੇਖੋ ਮੈਂ ਮਤਲਬ ਲੋਕਾਂ ਦੀ ਸਾਈਕੀ ਤੋਂ ਹੈਰਾਨ ਹਾਂ ਵੀ ਤੁਸੀਂ ਕਿਸੇ ਦਾ ਜਵਾਨ ਪੁੱਤ ਚਲਾ ਗਿਆ ਅਤੇ ਤੁਸੀਂ ਉਹਦੇ ਸੰਸਕਾਰ 'ਤੇ ਜਾ ਰਹੇ ਹੋ ਅਤੇ ਤੁਸੀਂ ਪਹਿਲਾਂ ਪੋਸਟ ਪਾਓ ਵੀ ਮੈਂ ਆ ਗਿਆ, ਫਿਰ ਵੀਡੀਓ ਬਣਾ ਕੇ ਪਾਓ ਵੀ ਮੈਂ ਆ ਗਿਆ। ਦੇਖੋ ਮੇਰਾ ਤਾਂ ਜ਼ਮੀਰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ, ਅਤੇ ਜਦੋਂ ਤੁਸੀਂ ਪੋਸਟ ਨਹੀਂ ਪਾਓਗੇ, ਵੀਡੀਓ ਨਹੀਂ ਪਾਓਗੇ, ਫਿਰ ਤੁਹਾਨੂੰ ਲੋਕ ਮੈਸੇਜ ਕਰਨਗੇ ਵੀ ਤੁਹਾਡੇ ਤੋਂ ਤਾਂ ਅਖੀਰ 'ਚ ਵੀ ਉਹਨਾਂ ਦੇ ਨਾਲ ਖੜਿਆ ਨਹੀਂ ਗਿਆ, ਇਹ ਦਿਖਾਵਾ ਕਾਹਦੇ ਵਾਸਤੇ? ਮੈਂ ਇਹ ਪੁੱਛਣਾ ਚਾਹੁੰਦਾ, ਹੈ ਨਾ। ਅਤੇ ਫਿਰ ਦੂਜੀ ਗੱਲ ਦੇਖੋ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ ਸਾਰੇ, ਜਦੋਂ ਇੱਕ ਬੰਦਾ ਉੱਥੇ ਪਹੁੰਚ ਗਿਆ ਅਤੇ ਫਿਰ ਤੁਸੀਂ ਕਹਿ ਰਹੇ ਹੋ ਵੀ ਇੱਦਾਂ ਜੀ ਉੱਦਾਂ ਜੀ, ਵੀ ਤੁਸੀਂ ਉਹ ਦਿਨ ਤਾਂ ਦੇਖੋ ਅੱਜ ਕਿਹੜਾ ਪਰਿਵਾਰ 'ਤੇ ਕੀ ਭਾਣਾ ਵਰਤ ਰਿਹਾ, ਲੋਕਾਂ 'ਤੇ ਕੀ ਭਾਣਾ ਵਰਤ ਰਿਹਾ, ਅਤੇ ਤੁਹਾਡੀ ਸੋਚ ਕਿੱਥੇ ਖੜੀ ਹੈ? ਮਤਲਬ ਕੁਛ ਚੰਦ ਲੋਕ ਨੇ ਉਹ ਵੀ ਵੈੱਲ ਪਲੈਨਡ ਸੀ, ਮੈਨੂੰ ਪਤਾ ਸਾਰਾ ਕਿ ਕੌਣ ਕਿਹਨੇ ਉਹ ਕਰਵਾਇਆ ਅਤੇ ਕੌਣ ਸੀ, ਉਹ ਸਾਰਾ ਕੁਛ ਪਲੈਨਡ ਸੀ। ਫਿਰ ਉਦੋਂ ਬਾਅਦ 'ਚ ਸਾਡੀ ਸਿੰਪਤੀ ਸੀ, ਸਾਡੀ ਹਮਦਰਦੀ ਸੀ, ਸਾਡਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਅੰਦੋਲਨ 'ਚ ਚੱਲਿਆ। ਵਿਚਾਰਾਂ ਦੇ ਬਖਰੇਵੇਂ ਨੇ ਜਿਹੜੇ ਉਹ ਹਮੇਸ਼ਾ ਰਹਿੰਦੇ ਨੇ ਇੱਕ ਦੂਜੇ ਨਾਲ, ਪਰ ਸਾਡਾ ਨਿੱਜੀ ਤਾਂ ਕੁਛ ਵੀ ਨਹੀਂ ਸੀ, ਗੱਲ ਤਾਂ ਪੰਜਾਬ ਦੀ ਦੀਪ ਬਾਈ ਕਰਦਾ ਸੀ, ਅਸੀਂ ਖੇਤੀ ਦੀ ਗੱਲ ਕਰਦੇ ਸੀ, ਸਿਰਫ ਇੰਨਾ ਹੀ ਸੀ ਵੀ ਪਹਿਲਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਲਈਏ, ਪੰਜਾਬ ਦੀ ਲੜਾਈ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ, ਇਦੋਂ ਉੱਤੇ ਕੁਛ ਵੀ ਨਹੀਂ ਸੀ। ਉਹਨਾਂ ਨੇ ਖੁਦ ਵੀ ਕਿਹਾ ਕਿ ਹਾਂ ਠੀਕ ਆ, ਸੋਚਾਂ ਦੇ ਬਖਰੇਵੇਂ ਜ਼ਰੂਰੀ ਨੇ ਔਰ ਟਾਈਮ ਟਾਈਮ 'ਤੇ ਹੋਣੇ ਵੀ ਚਾਹੀਦੇ ਨੇ, ਪਰ ਫਿਰ ਵੀ ਮੈਨੂੰ ਲੱਗਦਾ ਕਿ ਜੇ ਤੁਸੀਂ ਇੱਦਾਂ ਕਰੋਗੇ ਤਾਂ ਕੱਲ੍ਹ ਨੂੰ ਕੋਈ ਵੀ ਬੰਦਾ ਡਰੂਗਾ ਅੱਗੇ ਆ ਕੇ ਲੋਕਾਂ ਦੀ ਗੱਲ ਕਰਨ ਤੋਂ। ਜਦੋਂ ਤੁਸੀਂ ਇੰਨਾ ਜ਼ਿਆਦਾ ਟਾਰਗੇਟ ਕਰੋਗੇ, ਟੋਰਚਰ ਕਰੋਗੇ, ਫੇਕ ਆਈਡੀਆਂ ਬਣਾ ਬਣਾ ਕੇ ਕਮੈਂਟ ਕਰੋਗੇ, ਤਾਂ ਕਿਤੇ ਨਾ ਕਿਤੇ ਲੋਕ ਬੈਕਐਂਡ 'ਤੇ ਜਾਣਗੇ, ਕੋਈ ਨਹੀਂ ਕੱਲ੍ਹ ਨੂੰ ਆ ਕੇ ਖੜੂਗਾ, ਇਹ ਸੋਚ ਹੈ। ਅਤੇ ਜਿਹੜੇ ਧਰਮ ਦੀ ਅਸੀਂ ਗੱਲ ਕਰਦੇ ਹਾਂ, ਉਹ ਧਰਮ ਕਦੇ ਵੀ ਕਿਸੇ ਦੇ ਲਈ ਇੰਨੀ ਨਫ਼ਰਤ ਜਾਂ ਇੰਨੀ ਮਾੜੀ ਭਾਵਨਾ ਪੈਦਾ ਨਹੀਂ ਕਰਦਾ, ਉਹ ਸਤਿਕਾਰ ਕਰਦਾ। ਚਲੋ ਮੰਨ ਲਓ ਉਹ ਦੁਸ਼ਮਣਾਂ ਨੂੰ ਵੀ ਮਾਫ਼ ਕਰਦਾ, ਤਾਂ ਤੁਸੀਂ ਇੰਨੀ ਮਤਲਬ ਇੱਕ ਐਜ਼ ਅ ਪੰਜਾਬੀ ਜਵਾਨ ਇੰਨਾ ਗੰਦ ਲਿਖਦੇ ਹੋ, ਇੰਨਾ ਕੁਛ ਚੰਗਾ ਮਾੜਾ ਸੋਸ਼ਲ ਮੀਡੀਆ 'ਤੇ ਲਿਖਦੇ ਹੋ, ਇਹ ਮਾਨਸਿਕਤਾ ਫਿਰ ਤੁਹਾਡੀ ਕੌਮ ਦੀ ਮਾਨਸਿਕਤਾ ਦਿਖਾਈ ਜਾਂਦੀ ਹੈ ਜਦੋਂ ਤੁਸੀਂ ਇਹੋ ਜਿਹੇ ਕਮੈਂਟ ਕਰਦੇ ਹੋ ਜਾਂ ਇਹੋ ਜਿਹੇ ਮੈਸੇਜ ਕਰਦੇ ਹੋ ਵੀ ਅੱਜ ਤੁਸੀਂ ਕਿੱਥੇ ਖੜੇ ਹੋ, ਕੱਲ੍ਹ ਨੂੰ ਕੋਈ ਨਹੀਂ ਆਊਗਾ। ਠੀਕ ਹੈ, ਜੋ ਹੋਇਆ ਮਾੜਾ ਹੋਇਆ, ਅਸੀਂ ਹਰ ਇੱਕ ਬੰਦੇ ਨੂੰ ਦੁੱਖ ਹੈ, ਇਕੱਲੇ ਮੈਨੂੰ ਨਹੀਂ, ਸਾਰੇ ਪੰਜਾਬ ਨੂੰ, ਦੁਨੀਆ 'ਚ ਵੱਸਦੇ ਪੰਜਾਬੀ ਭਾਈਚਾਰੇ ਨੂੰ ਦੁੱਖ ਹੈ, ਪਰ ਉਹਦੇ ਲਈ ਤੁਸੀਂ ਕਿਸੇ ਨੂੰ ਬਲੇਮ ਕਰਨਾ, ਉਹ ਵੀ ਬਿਨਾਂ ਕਿਸੇ ਸਬੂਤ ਦੇ, ਬਿਨਾਂ ਕਿਸੇ ਪ੍ਰੂਫ ਦੇ, ਇਹ ਜਿਹੜੀ ਸਾਈਕੀ ਹੈ ਇਹ ਮਤਲਬ IT ਸੈੱਲ ਕੰਮ ਕਰਦੇ ਆ, ਥੋੜ੍ਹੇ ਬੰਦੇ ਆ, ਪੰਜਾਬ ਦੀ ਇਹ ਸੋਚ ਨਹੀਂ, ਪੰਜਾਬ ਨੇ ਕਦੇ ਨਹੀਂ ਇਹ ਸੋਚਿਆ। ਇਹ ਕੁਛ ਕੁ ਪਰਸਨ ਨੇ ਜਿਹੜੇ ਸਿਰਫ ਇੱਕ ਮੁੱਦਾ ਖੜਾ ਰੱਖਣਾ ਚਾਹੁੰਦੇ ਆ, ਇਹ ਜਿਹੜਾ ਮੁੱਦਾ ਹੈ ਇਹ ਆਪਣੀ ਇਮੇਜ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਬਹੁਤ ਡਾਊਨ ਕਰ ਰਿਹਾ ਪੰਜਾਬੀ ਭਾਈਚਾਰੇ ਦੀ ਇਮੇਜ ਅਤੇ ਆਪਣੀ ਸਿੱਖਾਂ ਦੀ ਇਮੇਜ। ਜੋ ਤੁਸੀਂ ਇਹ ਗਾਲੀ ਗਲੋਚ ਤੱਕ ਉਤਰਿਆ, ਇਹ ਸਾਡੇ ਕਿਰਦਾਰ ਨਹੀਂ, ਜਿੱਦਾਂ ਦੀ ਤੁਸੀਂ ਲੈਂਗੁਏਜ ਯੂਜ਼ ਕਰਦੇ ਹੋ। ਸਾਨੂੰ ਇਹ ਚਾਹੀਦਾ ਕਿ ਜੋ ਬਾਈ ਦੀ ਸੋਚ ਸੀ ਆਪਾਂ ਉਹਦੇ 'ਤੇ ਡਟ ਕੇ ਖੜੀਏ, ਉਹਨੂੰ ਅੱਗੇ ਲੈ ਕੇ ਜਾਈਏ, ਪੰਜਾਬ ਦੀ ਗੱਲ ਕਰੀਏ। ਦੇਖੋ ਧਰਨੇ ਦੀ ਗੱਲ ਕਰਦੇ ਸੀ ਨਾ, ਓਵਰਆਲ ਹੋਏ ਤਾਂ ਸਾਰੇ ਧਰਨੇ 'ਚ ਇਕੱਠੇ ਸੀ ਨਾ, ਧਰਨੇ 'ਚ ਇਕੱਠੇ ਹੋਏ, ਧਰਨਾ ਰੱਦ ਕਰਾਇਆ, ਠੀਕ ਹੈ ਅਸੀਂ ਮੰਨਦੇ ਹਾਂ, ਅਸੀਂ ਜਥੇਬੰਦੀਆਂ ਦੇ ਨਾਲ ਚੱਲੇ। ਹੁਣ ਬੰਦਾ ਕਿਸੇ ਦੇ ਢਿੱਡ 'ਚ ਨਹੀਂ ਬੜਿਆ ਹੁੰਦਾ, ਉਹਨਾਂ ਨੇ ਆ ਕੇ ਬੈਕਫੁੱਟ 'ਤੇ ਆ ਗਏ, ਸਾਡਾ ਕੋਈ ਡਿਸੀਜ਼ਨ ਨਹੀਂ ਸੀ ਵੀ ਅਸੀਂ ਇਲੈਕਸ਼ਨ ਲੜਨੀ ਆ, ਉਹ ਇਲੈਕਸ਼ਨ ਲੜਨ ਲੱਗ ਗਏ, ਅਸੀਂ ਉਹਨਾਂ ਦਾ ਬਾਈਕਾਟ ਕਰਤਾ, ਲੀਵ ਇਟ, ਛੱਡ ਤਾਂ ਗੱਲ ਮੋਗੀ, ਅਸੀਂ ਉਹਨਾਂ ਤੋਂ ਕੀ ਲੈਣਾ? ਅਸੀਂ ਤਾਂ ਅੱਜ ਵੀ ਆਪਣੇ ਸਟੈਂਡ 'ਤੇ ਖੜ੍ਹੇ ਹਾਂ ਨਾ, ਅਸੀਂ ਇਲੈਕਸ਼ਨ ਲੜ ਰਹੇ ਹਾਂ, ਬੜਾ ਇਹਨਾਂ ਨੇ ਪ੍ਰਚਾਰ ਕੀਤਾ ਵੀ ਇਹ ਇਲੈਕਸ਼ਨ ਲੜਨਗੇ, ਨਹੀਂ ਲੜੀ ਨਾ, ਗੱਲ ਮੋਗੀ, ਪੰਜਾਬ ਦੀ ਗੱਲ ਕਰਦੇ ਹਾਂ, ਖੇਤੀ ਦੀ ਗੱਲ ਕਰਦੇ ਹਾਂ, ਕੋਈ ਵੀ ਕੱਲ੍ਹ ਨੂੰ ਕਿਸੇ ਵੀ ਕੋਈ ਨਾ ਮਹਾਰਾਜ ਕਰੇ ਵੀ ਇੱਦਾਂ ਦਾ ਮੁੱਦਾ ਉੱਠੇ, ਉੱਥੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਖੜ੍ਹੇ ਮਿਲਾਂਗੇ। ਪਰ ਫਿਰ ਵੀ ਤੁਸੀਂ ਬੰਦੇ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਚੰਗਾ ਮਾੜਾ ਕਹਿ ਰਹੇ ਹੋ, ਕੁਛ ਚੰਦ ਬੰਦੇ ਜਿਹੜੇ ਸਿਰਫ ਇਹ ਮੁੱਦਾ ਭੜਕਾਉਣਾ ਚਾਹੁੰਦੇ ਆ, ਜਿਨ੍ਹਾਂ ਨੂੰ, ਜਿਨ੍ਹਾਂ ਨੇ ਕੁਛ ਨਹੀਂ ਲੈਣਾ ਧਰਮ ਤੋਂ, ਕੁਛ ਨਹੀਂ ਲੈਣਾ ਕਿਸ ਤੋਂ ਵੀ, ਉਹ ਸਿਰਫ
अग लाउणी चाहुंदे आ ਇਹ ਉਹੀ ਬੰਦੇ ਆ ਜਿਹੜੇ ਖਰਾਬ ਕਰ ਰਹੇ ਆ। ਮੈਂ ਰੋਜ਼ ਐਵਰੀ ਡੇ ਪੰਜਾਬ 'ਚ ਜਾਂਦਾ ਦਿਨ ਨਾਂਗੇ, ਰੋਜ਼ ਪ੍ਰੋਗਰਾਮਾਂ 'ਤੇ ਜਾਂਦਾ। ਮੈਨੂੰ ਤਾਂ ਕਦੇ ਅੱਜ ਤੱਕ ਨਹੀਂ ਕਿਸੇ ਨੇ ਕਿਹਾ ਵੀ ਬਾਈ ਜੀ ਤੁਸੀਂ ਐਂ ਕਰਤਾ, ਤੁਸੀਂ ਵਾਹ ਕਰਤਾ, ਤੁਸੀਂ ਉਹ ਕਰਤਾ। ਇਹ ਸਿਰਫ ਸੋਸ਼ਲ ਮੀਡੀਆ 'ਤੇ ਵੇਵ ਬਣਾ ਕੇ ਸਿਰਫ ਬੰਦਿਆਂ ਦੀ ਕਰਦਾਰਕੁਸ਼ੀ ਕਰ ਰਹੇ ਆ। ਇਹਨਾਂ ਨੂੰ ਰੋਕਣਾ ਚਾਹੀਦਾ। ਠੀਕ ਹੈ, ਤੁਹਾਡੇ ਕੋਲ ਕੋਈ ਹੱਕ ਨਹੀਂ ਵੀ ਤੁਸੀਂ ਕਿਸੇ ਦੇ ਪਰਿਵਾਰ ਤੱਕ ਜਾਓ, ਤੁਸੀਂ ਕਿਸੇ ਨੂੰ ਚੰਗਾ ਮਾੜਾ ਕਹੋ, ਪਰ ਹਰ ਇੱਕ ਬੰਦੇ ਦੀ ਆਪਦੀ ਸੋਚ ਹੈ। ਇਹਨਾਂ ਚੀਜ਼ਾਂ ਨਾਲ ਕਿਸੇ ਦਾ ਕੋਈ ਮੈਨੂੰ ਨਾ ਫਰਕ ਪੈਣ ਲੱਗਿਆ। ਹਾਂ, ਇਹ ਗੱਲ ਜ਼ਰੂਰ ਹੈ, ਦੁੱਖ ਜ਼ਰੂਰ ਹੁੰਦਾ ਵੀ ਯਾਰ ਤੁਸੀਂ ਕਿਸੇ ਦੇ ਪਰਿਵਾਰ ਤੱਕ ਜਾਂਦੇ ਹੋ, ਤਾਂ ਜੇ ਉਹ ਜਿਹੜੇ ਲੋਕ ਦੇਖਦੇ ਆ ਵੀ ਯਾਰ ਜਸ ਨਾਲ ਵੀ ਇੱਦਾਂ ਹੋਇਆ, ਤਾਂ ਕੱਲ੍ਹ ਨੂੰ ਕੋਈ ਬੰਦਾ ਮੂਹਰੇ ਨਹੀਂ ਆਊਗਾ। ਇਸ ਗੱਲ ਦਾ ਦੁੱਖ ਹੈ ਵੀ ਜਦੋਂ ਕੋਈ ਮੂਵਮੈਂਟ ਚੱਲੀ ਤਾਂ ਲੋਕ ਇਹ ਚੀਜ਼ਾਂ ਨੋਟਿਸ ਕਰਨਗੇ ਵੀ ਕੱਲ੍ਹ ਨੂੰ ਯਾਰ ਅਸੀਂ ਆ ਜਾਈਏ ਅਤੇ ਇਹਨਾਂ ਨੇ ਮੁੜ ਕੇ ਸਾਨੂੰ ਹੀ ਭੰਡਣਾ। ਸੋ ਵਾਹਿਗੁਰੂ ਉਹਨਾਂ ਨੂੰ ਸਮੱਤ ਬਖਸ਼ੇ ਅਤੇ ਭਰਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਤਾਂ ਇਹੀ ਅਰਦਾਸ ਕਰੂੰਗਾ ਕਿ ਜੇ ਤੁਸੀਂ ਬਾਈ ਨੂੰ ਪਿਆਰ ਕਰਦੇ ਹੋ, ਉਹਦੀ ਸੋਚ ਨੂੰ, ਉਹ ਜਿਹੜੀਆਂ ਚੀਜ਼ਾਂ ਕਹਿ ਕੇ ਗਿਆ ਸੀ ਉਹਨਾਂ 'ਤੇ ਪਹਿਰਾ ਦਿਓ, ਨਾ ਕਿ ਕਿਸੇ ਦੀ ਕਰਦਾਰਕੁਸ਼ੀ ਕਰੋ। ਨਾ ਹੁਣ ਮੇਰੇ ਨਾਲ ਵਰਸਸ ਬਣਾ ਰਹੇ ਹੈ, ਮੇਰਾ ਤਾਂ ਕੋਈ ਰੌਲਾ ਹੀ ਨਹੀਂ ਸੀ ਉਹਨਾਂ ਨਾਲ। ਸਾਡੀ ਕਿੰਨੀਆਂ ਇੰਟਰਵਿਊਆਂ ਨੇ ਜਿਹੜੀਆਂ ਇਕੱਠੀਆਂ ਨੇ। ਹਾਂ, ਵਿਚਾਰਧਾਰਕ ਲੜਾਈ ਸੀਗੀ ਇੱਕ ਮੂਮੈਂਟ 'ਤੇ ਆ ਕੇ, ਅਸੀਂ ਕਹਿੰਦੇ ਸੀ ਗੱਲ ਕਿਸਾਨੀ ਦੀ ਹੋਣੀ ਚਾਹੀਦੀ ਹੈ, ਬਾਈ ਕਹਿੰਦਾ ਸੀ ਪੰਜਾਬ ਦੀ ਹੋਣੀ ਚਾਹੀਦੀ ਹੈ, ਅਸੀਂ ਇਹ ਗੱਲ ਕਹਿੰਦੇ ਸੀ ਵੀ ਸਟੈਪ ਬਾਏ ਸਟੈਪ ਚੱਲਾਂਗੇ, ਪਹਿਲਾਂ ਕਿਸਾਨੀ ਦੀ ਗੱਲ ਕਰੀਏ, ਉਦੋਂ ਬਾਅਦ 'ਚ ਪੰਜਾਬ ਦੀ ਲੜਾਈ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਸ 'ਚ ਗਲਤ ਕੀ ਸੀ? ਮੈਂ ਕਿਹੜਾ ਇਕੱਲਾ ਕਹਿ ਰਿਹਾ ਸੀ, ਸਾਰੇ ਕਹਿ ਰਹੇ ਸੀ। ਫਿਰ ਤੁਸੀਂ ਟਾਰਗੇਟ ਕਰਦੇ ਹੋ, ਇਹ ਮੈਂਟੈਲਿਟੀ ਆ ਲੋਕਾਂ ਦੀ। ਉਹ ਵੀ ਇਹ ਜਿਹੜੇ ਆਈਟੀ ਸੈੱਲਾਂ ਵਾਲੇ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ ਨੇ। ਕਿਸੇ ਨੇ ਮੈਨੂੰ ਦੱਸਿਆ ਵੀ ਸਾਡੇ ਕੋਲ 250 ਬੰਦੇ ਦੀ ਆਈਡੀ ਹੈ, ਤੁਹਾਡਾ ਜਿਉਣਾ ਦੁੱਬਰ ਕਰ ਦਾਂਗੇ। ਮੈਂ ਕਿਹਾ ਦੱਸੋ, ਇਹ ਫਿਰ ਤੁਸੀਂ ਬਦਨਾਮ ਕਰ ਰਹੇ ਹੋ ਬੰਦੇ ਨੂੰ। ਸੋ ਵਾਹਿਗੁਰੂ ਸਮੱਤ ਬਖਸ਼ੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਸਭ ਨੂੰ ਕਿ ਇੰਨੀ ਨਫ਼ਰਤ ਸਾਡਾ ਧਰਮ ਨਹੀਂ ਸਿਖਾਉਂਦਾ, ਉਹ ਸਿੱਖ ਨਹੀਂ ਹੋ ਸਕਦਾ ਜਿਹੜਾ ਕਿਸੇ ਨੂੰ ਮਾਇਆ ਭੈਣਾਂ ਦੀਆਂ ਗਾਲਾਂ ਕੱਢਦਾ। ਹਾਂ, ਉਹ ਏਜੰਸੀਆਂ ਦੇ ਬੰਦੇ ਜ਼ਰੂਰ ਹੋ ਸਕਦੇ ਆ ਜੀ। ਜੀ, ਇੱਕ ਅਹਿਮ ਸਵਾਲ, ਪਹਿਲੇ ਤਾਂ ਇਸ ਗੱਲ ਨੂੰ ਵਾਕਈ ਮੰਨਣਾ ਪਏਗਾ ਕਿ ਇੱਕ ਕਲਾਕਾਰ ਦੀ ਜਿਹੜਾ ਰੋਜ਼ਗਾਰ ਹੁੰਦਾ, ਜੇ ਉਹਨੂੰ ਛੱਡ ਕੇ ਅਤੇ ਆਪਣੀ ਇੰਪੋਰਟੈਂਸ ਕਿਸੇ ਹੋਰ ਪਾਸੇ ਲਾ ਰਿਹਾ, ਤਾਂ ਸ਼ਾਇਦ ਉਹਨੂੰ ਅਪਰੀਸੀਏਸ਼ਨ ਮਿਲਣੀ ਚਾਹੀਦੀ ਹੈ। ਸ਼ਾਇਦ ਉਹਨੂੰ ਅਪਰੀਸੀਏਟ ਨਹੀਂ ਕਰ ਸਕਦੇ ਅਤੇ ਉਹਨੂੰ ਪਿੰਨ ਪੁਆਇੰਟ ਜਾਂ ਟਾਰਗੇਟ ਨਾ ਕੀਤਾ ਜਾਵੇ। ਆਪਣਾ ਕੈਰੀਅਰ ਤਾਂ ਇੱਕ ਪਾਸੇ ਛੱਡ ਦਿਓ। ਮੇਰੇ 'ਤੇ 8 ਪਰਚੇ ਆ ਜੀ, ਜਿਨ੍ਹਾਂ 'ਚ ਜਥੇਬੰਦੀਆਂ ਨੇ ਕੋਈ ਸਟੈਂਡ ਨਹੀਂ ਲਿਆ। ਮੈਂ ਸ਼ਰਿਆਮ ਕਹਿੰਦਾ, ਜੋ ਪਹਿਲੀ ਵਾਰੀ ਤੁਹਾਡੇ ਕੈਮਰੇ 'ਤੇ, ਸਾਰਿਆਂ ਦੀਆਂ ਮੈਂ ਮਿੰਨਤਾਂ ਕਰ ਕਰਕੇ ਹੰਭ ਗਿਆ। ਆਪਣੇ ਲਈ ਨਹੀਂ, ਪੰਜਾਬ 'ਚ ਕਿੰਨੇ ਹਜ਼ਾਰ ਮੁੰਡਿਆਂ ਦੇ ਪਰਚੇ ਆ 26 ਤਰੀਕ ਵਾਲੇ। ਸਭ ਨੂੰ ਮੈਂ ਫੋਨ ਕੀਤੇ ਵੀ ਬਾਈ ਜੀ ਆਹ ਪਰਚੇ ਆ ਮੁੰਡਿਆਂ ਦੇ, ਮੈਨੂੰ ਬਹੁਤ ਫੋਨ ਆਉਂਦੇ ਆ ਬਾਈ ਸਾਡੇ 'ਤੇ ਪਰਚੇ ਆ। ਉਹਨਾਂ 'ਤੇ ਕੋਈ ਸਟੈਂਡ ਨਹੀਂ, ਜਥੇਬੰਦੀਆਂ ਬੈਕਫੁੱਟ 'ਤੇ ਚਲੇ ਗਈਆਂ, ਆਪਦੀਆਂ ਵੋਟਾਂ 'ਚ ਉਲਝ ਗਈਆਂ ਆ ਕੇ ਕਿ ਅਸੀਂ ਇਲੈਕਸ਼ਨ ਲੜਨਾ। ਅਸੀਂ ਉਹਨਾਂ ਨੂੰ ਛੱਡਤਾ, ਮੈਂ ਇੱਥੇ ਉਹਨਾਂ ਦਾ ਬਾਈਕਾਟ ਕੀਤਾ ਕਿ ਨਹੀਂ ਯਾਰ ਅਸੀਂ ਤੁਹਾਡੇ ਨਾਲ ਨਹੀਂ ਚੱਲਾਂਗੇ। ਅਤੇ ਦੂਜੀ ਗੱਲ ਇਹ ਹੈ, ਪਰਿਵਾਰਕ ਮੈਨੂੰ ਟੌਰਚਰ ਕੀਤਾ ਗਿਆ, ਕਾਰੋਬਾਰ ਮਤਲਬ ਮੈਂ ਮੀਡੀਆ 'ਤੇ ਬੋਲ ਕੇ ਦੱਸ ਨਹੀਂ ਸਕਦਾ ਵੀ ਕਿੰਨਾ ਜ਼ਿਆਦਾ ਲੌਸ ਹੋਇਆ। 1 ਕਰੋੜ ਰੁਪਏ ਦਾ ਮੇਰਾ ਕਾਰੋਬਾਰ ਸੀ ਜਿਹੜਾ ਠੱਪ ਕਰਤਾ ਜਦੋਂ ਧਰਨੇ ਦੇ ਵਿੱਚ ਚੱਲੇ। ਉਦੋਂ ਬਾਅਦ 'ਚ ਤੁਸੀਂ ਹੁਣ ਕਹਿ ਰਹੇ ਹੋ ਤੁਸੀਂ ਗਦਾਰ ਹੋ, ਮਤਲਬ ਕੱਲ੍ਹ ਨੂੰ ਕੌਣ ਆਊਗਾ ਫਿਰ? ਸੋ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ। ਮੈਂ ਕਦੇ ਵੀ ਮੀਡੀਆ 'ਤੇ ਆ ਕੇ ਇਹ ਗੱਲ ਨਹੀਂ ਕਹੀ ਵੀ ਮੇਰਾ ਜੀ ਮੈਂ ਕਿਸਾਨੀ ਵਾਸਤੇ ਆਇਆ ਸੀ, ਮੇਰਾ ਇੰਨਾ ਨੁਕਸਾਨ ਹੋ ਗਿਆ, ਇੰਨਾ ਨੁਕਸਾਨ ਹੋ ਗਿਆ, ਲੀਵ ਇਟ ਹੋ ਗਿਆ, ਕੋਈ ਚੱਕਰ ਨਹੀਂ, ਲੋਕਾਂ ਨੂੰ ਜੇਲ੍ਹਾਂ ਵੀ ਹੋਈਆਂ ਨੇ, ਫਾਂਸੀਆਂ ਵੀ ਹੋਈਆਂ ਨੇ, ਪਰ ਫਿਰ ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਇਹ ਫੇਮ ਲੈਣ ਆਏ ਸੀ, ਉਦੋਂ ਦੁੱਖ ਹੁੰਦਾ ਵੀ ਤੁਸੀਂ ਯਾਰ ਸਾਨੂੰ ਕੀ ਲੋੜ ਸੀ? ਆਰਟਿਸਟ ਤਾਂ ਪਹਿਲਾਂ ਹੀ ਬਹੁਤ ਫੇਮਸ ਹੁੰਦਾ, ਅਸੀਂ ਆਪਦੇ ਖੇਤਾਂ ਲਈ ਆਏ ਸੀ, ਅਸੀਂ ਆਪਦੇ ਲੋਕਾਂ ਲਈ ਆਏ ਸੀ ਅਤੇ ਆਉਂਦੇ ਰਹਾਂਗੇ ਅੱਗੇ ਵੀ। ਪਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਦੋਂ ਇੱਕ ਬੰਦਾ ਆਉਂਦਾ ਉਹਦੇ ਪਿੱਛੇ ਏਜੰਸੀਆਂ ਦਿੱਲੀ ਤੋਂ ਲੈ ਕੇ ਸੈਂਟਰ ਦੀ ਸਰਕਾਰ ਨੇ ਕੀ ਕੁਛ ਨਹੀਂ ਕੀਤਾ ਸਾਡੇ ਲਈ, ਸਾਡੇ ਨਾਲ ਕਿੰਨਾ ਧੱਕਾ ਕੀਤਾ, ਇਹ ਅਸੀਂ ਜਾਣਦੇ ਹਾਂ ਜਾਂ ਸਾਡਾ ਪਰਿਵਾਰ ਜਾਣਦਾ? ਕੋਈ ਵੀ ਬੰਦਾ ਕਮੈਂਟ ਕਰਕੇ ਕੋਈ ਕੁਛ ਕਹਿ ਦੂਗਾ, ਇਹ ਉਹਦੀ ਆਪਦੀ ਸੋਚ ਹੈ, ਮੈਂ ਕਿਸੇ ਨੂੰ ਇਹਨਾਂ ਚੀਜ਼ਾਂ ਲਈ ਜਵਾਬਦੇਹ ਨਹੀਂ ਹੈਗਾ। ਪਰ ਫਿਰ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਯਾਰ ਤੁਸੀਂ ਅੱਜ ਇੱਕਦਮ ਕਦੇ ਕਿਸੇ ਨੂੰ ਗੁਦਾਰ ਕਹਿ ਦੇਣਾ, ਤਾਂ ਇਹੀ ਲੋਕ ਨੇ ਨਾ, ਦੀਪ ਨੂੰ ਵੀ ਬਾਈ ਨੂੰ ਵੀ ਇੱਕ ਵਾਰੀ ਇਹਨਾਂ ਨੇ ਕਿਹਾ ਸੀਗਾ, ਲੱਖਾਂ ਹੀ ਲੋਕ ਸੀ ਨਾ ਉਹ 'ਚ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਕਿਹਾ ਸੀ, ਅੱਜ ਸਾਨੂੰ ਕਹਿ ਰਹੇ ਨੇ ਵੀ ਇਹ ਗਦਾਰ ਨੇ। ਤਾਂ ਤੁਸੀਂ ਇਹਨਾਂ ਦੀ ਸੋਚ ਨੂੰ ਕੀ ਜੱਜ ਕਰ ਲਓਗੇ? ਇਹਨਾਂ ਲਈ ਕੋਈ ਵੀ ਬੰਦਾ ਕਦੇ ਵੀ ਗਦਾਰ ਹੋ ਜਾਂਦਾ, ਕਦੇ ਵੀ ਕੋਈ ਵੀ ਬੰਦਾ ਸਟਾਰ ਹੋ ਜਾਂਦਾ, ਇਹਨਾਂ ਦੀ ਮਾਨਸਿਕਤਾ। ਪਰ ਠੀਕ ਹੈ, ਵਾਹਿਗੁਰੂ ਜਾਣਦਾ, ਲੋਕ ਜਾਣਦੇ ਹੈ, ਅਤੇ ਮੇਰਾ ਦਿਲ ਜਾਣਦਾ ਕਿ ਹਾਂ ਜੋ ਅਸੀਂ ਸੋਚ ਕੇ ਆਏ ਸੀ, ਕਾਲੇ ਕਾਨੂੰਨ ਵਾਪਸ ਕਰਾਉਣੇ, ਵਾਪਸ ਕਰਾਏ, ਆਪਦੇ ਕੰਮ 'ਤੇ ਵਾਪਸ ਚਲੇ ਗਏ। ਜਥੇਬੰਦੀਆਂ ਨੇ ਨਹੀਂ ਸਟੈਂਡ ਲਿਆ, ਅਸੀਂ ਉਹਨਾਂ ਨੂੰ ਬਹੁਤ ਕਿਹਾ ਸੀ ਵੀ ਇਲੈਕਸ਼ਨ ਨਾ ਲੜੋ, ਇਹ ਆਪਣਾ ਕੰਮ ਨਹੀਂ, ਉਹਨਾਂ ਨੇ ਇਲੈਕਸ਼ਨ 'ਚ ਚਲੇ ਗਏ, ਅਸੀਂ ਉਹਨਾਂ ਨੂੰ ਛੱਡਤਾ ਲੀਵ ਇਟ। ਫਿਰ ਇਹ ਵੀ ਗੱਲ ਕਹੀ ਵੀ ਯਾਰ ਕਿੰਨੇ ਮੁੰਡਿਆਂ ਦੇ ਪਰਚੇ ਨੇ ਵੀ ਤੁਸੀਂ ਕੋਈ ਹੱਲ ਕਰਾਓ, ਨਹੀਂ ਹੱਲ ਕਰਾਇਆ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਉਹਨਾਂ ਨੇ ਸਾਡੇ ਨਾਲ ਗਲਤ ਕੀਤਾ, ਸਾਡੀ ਪਿੱਠ 'ਚ ਛੁਰਾ ਮਾਰਿਆ, ਸਾਡੇ ਨਾਲ ਉਹਨਾਂ ਨੇ ਸਾਡੇ ਨਾਲ ਗਲਤ ਕੀਤਾ, ਧੋਖਾ ਕੀਤਾ, ਉਹ ਉਹਨਾਂ ਦੀ ਸੋਚ ਸੀ, ਹੁਣ ਡਿਸੀਜ਼ਨ ਲੈ ਲਿਆ, ਅਸੀਂ ਰੋਕ ਤਾਂ ਉਹਨਾਂ ਨੂੰ ਸਕਦੇ ਨਹੀਂ, ਹਰ ਇੱਕ ਬੰਦੇ ਦਾ ਆਪਦਾ ਡਿਸੀਜ਼ਨ ਹੈ। ਅਸੀਂ ਆਪਦੇ ਘਰੇ ਆਪਦੇ ਕੰਮ ਕਾਰ 'ਤੇ ਵਾਪਸ ਚਲੇ ਗਏ, ਅੱਜ
ਇਹ ਕਰਦਾਰ ਕੁਸ਼ੀ ਕਰਨਾ ਮੈਂ ਬੇਨਤੀ ਕਰਦਾ ਵੀ ਬੰਦ ਕਰੋ ਕੱਲ ਨੂੰ ਕੋਈ ਮੂਵਮੈਂਟ ਖੜੀ ਹੋਊਗੀ ਕੋਈ ਵੀ ਬੰਦਾ ਨਹੀਂ ਨਿਕਲ ਕੇ ਆਊਗਾ ਮੈਂ ਕੀ ਕੋਈ ਆਮ ਬੰਦਾ ਵੀ ਨਹੀਂ ਆਊਗਾ ਹਰ ਇੱਕ ਬੰਦੇ ਨੂੰ ਆਪਣਾ ਪਰਿਵਾਰ ਆਪਣਾ ਕਰਦਾਰ ਆਪਣੀ ਇੱਜ਼ਤ ਪਿਆਰੀ ਹੈ ਬਿਲਕੁਲ ਜਦੋਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਆਉਂਦੀ ਹੈ ਹਮੇਸ਼ਾ ਤੁਹਾਨੂੰ ਖੜਿਆ ਪਾਇਆ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਆਵਾਜ਼ ਚੁੱਕਣ ਲਈ ਖੜਦੇ ਹੋ ਕਲਾਕਾਰ ਬਤੌਰ ਜੇ ਗੱਲ ਕੀਤੀ ਜਾਵੇ ਤੇ ਜਸ ਜੀ ਇਹ ਵੀ ਗੱਲਾਂ ਹੁੰਦੀਆਂ ਕਿ ਇਹ ਕਲਾਕਾਰ ਜੇ ਪ੍ਰੀਮੀਅਰ ਤੇ ਪਹੁੰਚ ਗਿਆ ਜਾਂ ਸਕਰੀਨਿੰਗ ਤੇ ਪਹੁੰਚ ਗਿਆ ਇਹਦੀ ਆਪਣੀ ਫਿਲਮ ਆ ਰਹੀ ਹੈ ਨਾ ਜਾਂ ਇਹ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦਾ ਜਾਂ ਯਾਰੀ ਦੋਸਤੀ ਦੀ ਗੱਲ ਕਰਨਾ ਚਾਹੁੰਦਾ ਪਰ ਇਹ ਕਲਾਕਾਰ ਦੂਜੇ ਕਲਾਕਾਰ ਨੂੰ ਕਿਸ ਤਰ੍ਹਾਂ ਸਪੋਰਟ ਕਰਦਾ ਕਿਉਂਕਿ ਇੰਡਸਟਰੀ ਨੂੰ ਲੈ ਕੇ ਵੀ ਬੜੀਆਂ ਮਿਸਪਰਸੈਪਸ਼ਨਸ ਨੇ ਜਿਸ ਤੋਂ ਸਾਡੀ ਇੰਡਸਟਰੀ ਉੱਚੀਆਂ ਹੁੰਦੀਆਂ ਹੋਵੇ ਕਿਤੇ ਨਾ ਕਿਤੇ ਨੀਵੀਂ ਪਾਈ ਜਾਂਦੀ ਹੈ ਸੋ ਇੱਕ ਕਲਾਕਾਰ ਬਤੌਰ ਤੁਸੀਂ ਐਮੀ ਦੀ ਇਸ ਫਿਲਮ ਨੂੰ ਇਸ ਕੋਸ਼ਿਸ਼ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਲੀਕ ਤੋਂ ਹਟ ਕੇ ਬਣਾਈ ਗਈ ਫਿਲਮ ਹੈ ਸਾਡੇ ਪੰਜਾਬ ਦੀ ਬਹੁਤ ਇੱਕ ਬਹੁਤ ਸੀਰੀਅਸ ਪ੍ਰੋਬਲਮ ਹੈ ਜਿਹਦੇ ਕਰਕੇ ਆਪਾਂ ਕਈ ਭਾਈਆਂ ਦੀ ਕਈਆਂ ਦੀ ਮੌਤ ਹੋ ਗਈ ਹੈ ਕਈ ਅੱਜ ਤੱਕ ਜੇਲ੍ਹਾਂ ਤੋਂ ਵਾਪਸ ਨਹੀਂ ਆਏ ਹੈ ਬੜੇ ਘਰ ਉਜੜੇ ਪਏ ਨੇ ਸੋ ਇੱਕ ਕਲਾਕਾਰ ਦੂਜੇ ਕਲਾਕਾਰ ਦੀ ਸਪੋਰਟ ਦੇ ਵਿੱਚ ਕੀ ਕਹਿਣਾ ਚਾਹੋਗੇ ਮੈਂ ਉਹੀ ਤਾਂ ਗੱਲ ਕਹਿਣਾ ਦੇਖੋ ਜਦੋਂ ਵੀ ਕਿਸੇ ਮੁੱਦੇ ਤੇ ਫਿਲਮ ਬਣਦੀ ਹੈ ਤੀਜਾ ਪੰਜਾਬ ਸੀ ਸਾਰੀ ਇੰਡਸਟਰੀ ਪਹੁੰਚੀ ਤੇ ਸਭ ਨੇ ਐਪਰੀਸ਼ੀਏਟ ਕੀਤਾ ਉਵੇਂ ਇਹ ਆ ਜਾ ਮੈਕਸੀਕੋ ਚੱਲੀਏ ਹਰ ਇੱਕ ਘਰ ਦਾ ਦਿਖਾਂਤ ਹੈ ਐਮੀ ਉਹਨਾਂ ਨੇ ਵਧੀਆ ਹਮੇਸ਼ਾ ਚੰਗੀਆਂ ਫਿਲਮਾਂ ਕੀਤੀਆਂ ਬਟ ਮੈਨੂੰ ਲੱਗਦਾ ਵੀ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਐਮੀ ਦੀ ਮੈਨੂੰ ਮੈਸੇਜ ਆਉਂਦਾ ਕਿ ਬਾਈ ਆਪਾਂ ਫਿਲਮ ਇਕੱਠਿਆਂ ਨੇ ਦੇਖਣੀ ਹੈ ਪ੍ਰੀਮੀਅਰ ਤੇ ਆਓ ਸਾਰੀ ਇੰਡਸਟਰੀ ਨੂੰ ਮੈਸੇਜ ਕਰਦੇ ਆ ਸੋ ਜਿਹੜੇ ਬਿਨਾਂ ਗੱਲ ਤੋਂ ਗਰੁੱਪ ਜੇ ਬਣੇ ਹੋਏ ਨੇ ਵੀ ਉਹ ਫਲਾਣੇ ਦੀ ਆ ਮੈਂ ਨਹੀਂ ਦੇਖਣੀ ਇੱਧਰ ਉਹਦੀ ਆਈ ਆ ਮੈਨੂੰ ਲੱਗਦਾ ਵੀ ਜਦੋਂ ਕੋਈ ਕੋਈ ਚੰਗਾ ਕਨਸੈਪਟ ਚਾਹੇ ਕਿਸੇ ਦੀ ਵੀ ਹੋਵੇ ਜਿਵੇਂ ਹਰਦੀਪ ਗਰੇਵਾਲ ਦੀ ਤੁਣਕਾ ਤੁਣਕਾ ਸੀ ਹੈ ਨਾ ਤਾਂ ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਓਵਰਆਲ ਇਹ ਇਕੱਲੇ ਆਰਟਿਸਟ ਦੀ ਫਿਲਮ ਨਹੀਂ ਇਹ ਪੰਜਾਬ ਦੇ ਮੁੱਦੇ ਦੀ ਗੱਲ ਹੈ ਇਹ ਵਿਦੇਸ਼ਾਂ 'ਚ ਬੈਠੇ ਉਹ ਲੱਖਾਂ ਨੌਜਵਾਨਾਂ ਦੀ ਗੱਲ ਆ ਜਿਨ੍ਹਾਂ ਦੀਆਂ ਮਾਵਾਂ ਇੱਥੇ ਤੜਫਦੀਆਂ ਨੇ ਸੋ ਇਹਨਾਂ ਚੀਜ਼ਾਂ ਤੋਂ ਉੱਤੇ ਉੱਠ ਕੇ ਸਭ ਨੂੰ ਕਿਸੇ ਦੀ ਵੀ ਫਿਲਮ ਆਵੇ ਐਪਰੀਸ਼ੀਏਟ ਕਰਨਾ ਚਾਹੀਦਾ ਅਤੇ ਸਪੋਰਟ ਕਰਨੀ ਚਾਹੀਦੀ ਹੈ ਸੋ ਜਸ ਦੇ ਗਾਣੇ ਤਾਂ ਆਪਾਂ ਸੁਣ ਹੀ ਰਹੇ ਹਾਂ ਲੇਕਿਨ ਫਿਲਮ ਦਾ ਕੀ ਪਲਾਨ ਹੈ ਕੋਈ ਹਾਂਜੀ ਫਿਲਮਾਂ ਆ ਦੋ ਆਉਣੀਆਂ ਨੇ ਹੁਣ ਸ਼ੂਟ ਕਰਨ ਚੱਲੇ ਹਾਂ ਜੀ ਅਗਲੇ ਮਹੀਨੇ ਇੰਗਲੈਂਡ ਅਤੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜਿੱਦਾਂ ਦੀ ਫਿਲਮ ਮੈਂ ਚਾਹੁੰਦਾ ਸੀ ਕਿ ਮੈਨੂੰ ਕਰੈਕਟਰ ਮਿਲੇ ਉਹ 'ਚ ਵੀ ਉਹ ਫਿਲਮ ਹੈ ਸਾਡੀ ਉਹ ਮਲਟੀ ਕਾਸਟ ਫਿਲਮ ਹੈ ਮਲਟੀ ਸਟਾਰ ਕਾਸਟ ਫਿਲਮ ਹੈ ਤਾਂ ਉਹਦੇ 'ਚ ਪੰਜਾਬ ਦਾ ਉਹ ਦਰਦ ਦਿਖਾਇਆ ਗਿਆ ਜਿਹੜਾ ਮਤਲਬ ਪੰਜਾਬੀਆਂ ਨੇ ਬਹੁਤ ਆਪਣੇ ਪਿੰਡੇ 'ਤੇ ਹੰਢਾਇਆ ਜੂਨ ਜੁਲਾਈ ਦੇ ਵਿੱਚ ਉਹ ਫਿਲਮ ਰਿਲੀਜ਼ ਹੋਊਗੀ ਅਗਲੇ ਮਹੀਨੇ ਤੋਂ ਉਹਦੀ ਸ਼ੂਟ ਸ਼ੁਰੂ ਹੈ ਇੰਗਲੈਂਡ ਅਤੇ ਸਾਡੀ ਸਾਰੀ ਟੀਮ ਅਗਲੇ ਵੀਕ ਇੰਗਲੈਂਡ ਚੱਲੀ ਹੈ ਜੀ ਉਹ ਵੀ ਫਿਲਮ ਬਹੁਤ ਬਾ ਕਮਾਲ ਹੈ ਜੀ ਸੋ ਆਉਣ ਵਾਲੇ ਪ੍ਰੋਜੈਕਟ ਦੇ ਲਈ ਅਤੇ ਆਉਣ ਵਾਲੀ ਜ਼ਿੰਦਗੀ ਦੇ ਲਈ ਬਹੁਤ ਬਹੁਤ ਦੁਆਵਾਂ ਐਂਡ ਬੈਸਟ ਵਿਸ਼ਿਸ ਥੈਂਕ ਯੂ ਸੋ ਵੈਰੀ ਮੱਚ ਸੋ ਸਾਡੇ ਨਾਲ ਸੀਗੇ ਜਸ ਬਾਜਵਾ ਬਹੁਤ ਸਾਰੀਆਂ ਗੱਲਾਂ ਉਹਨਾਂ ਦੀ ਦਿਲ ਦੀਆਂ ਅਸੀਂ ਸੁਣੀਆਂ ਅਸੀਂ ਜਾਣੀਆਂ ਸੋ ਫਿਲਹਾਲ ਪ੍ਰੀਮੀਅਰ ਤੇ ਪਹੁੰਚੇ ਹੋਏ ਹਾਂ ਸੋ ਵੇਖਦੇ ਹਾਂ ਕਿ ਫਿਲਮ ਕਿਹੋ ਜਿਹੀ ਹੈ ਐਂਡ ਓਬਵੀਅਸਲੀ ਗੱਲ ਹੈ ਬਾਕੀਆਂ ਦਾ ਰਿਸਪੋਂਸ ਕਿਹੋ ਜਿਹਾ ਲੋਕਾਂ ਨੂੰ ਫਿਲਮ ਕਿਹੋ ਜਿਹੀ ਲੱਗਦੀ ਹੈ ਜਿਹੜੇ ਇੱਥੇ ਆਏ ਹੋਏ ਨੇ ਕਲਾਕਾਰਾਂ ਨੂੰ ਫਿਲਮ ਕਿਹੋ ਜਿਹੀ ਲੱਗਦੀ ਹੈ ਜ਼ਰੂਰ ਜਾਣਾਂਗੇ ਫਿਲਹਾਲ ਦੇ ਲਈ ਦਿਓ ਇਜਾਜ਼ਤ ਦੇਖਦੇ ਰਹੋ ਸਿਨੇ ਪੰਜਾਬੀ ਸਤਿ ਸ਼੍ਰੀ ਅਕਾਲ